गुरुद्वारा श्री बड़ू साहिब संस्था के संबंधित गुरदासपुर तिबड़ी रोड स्थित अकाल अकैडमी के ड्राइवर और ट्रांसपोर्ट मालिका ने अकैडमी के प्रबंधकों के खिलाफ अकैडमी के बाहर धरना प्रदर्शन शुरू कर दिया। आरोप लगाए कि अकाल अकैडमी के प्रबंधक के वालों लॉकडाउन दौरान मापियां तो वसूल की गई 70% विचों ट्रांसपोर्ट मालिका और ड्राइवर कुछ भी नहीं दिता गया और ड्राइवर का 7% डीजल का खर्चा भी उन्होंने नहीं दिता जा रहा। इसके रोस वजों अज उन्होंने अकैडमी के बाहर रोस प्रदर्शन करके मैनेजमेंट तो मांग की है कि उन्हों का बनता हक दिता जाए। इस संबंधी जानकारी देंदे ड्राइवर के ट्रांसपोर्ट मालिका ने कहा कि पिछले 15 सालों तो उन्होंने गड्डिया गुरुद्वारा श्री बड़ू साहिब संस्था संबंधित गुरदासपुर स्थित अकाल अकैडमी के लगिया हुई ने और लॉकडाउन दौरान अकाल अकैडमी के प्रबंधकों ने मापियां तो 70% फीस वसूल की है और उन्होंने ड्राइवर को कुछ नहीं दिता गया, जबकि कोर्ट वालों हुक्म दिए गए सन कि 70% फीस वसूल करके स्कूल के मुलाजमान के ड्राइवर को तनखा दी जाए, पर इस अकाल अकैडमी के वालों ड्राइवर को कुछ नहीं दिता गया। सगों हुण उन्हां दीआं बसां नूं भी जबरी बंद किया जा रहा है। उन्होंने कहा कि इस स्कूल के लिए उन्होंने किश्तां ते अपनी बसां लाईआं होईआं ने, पर हुण इस अकैडमी के वालों उन्होंने बसों को बंद किया जा रहा है। इस दे रोस वजों अज उन्होंने अकैडमी के बाहर धरना लगा के अकैडमी प्रबंधकों के खिलाफ रोस प्रदर्शन किया और कहा कि उन्हों का बकाया जारी किया जाए, जेकर अजिहा ना होया तो आने वाले समय के संघर्ष होर तिखा करने मजबूर होणगे। अकाल अकैडमी जी मैनेजमेंट बड़ू साहब आ इन्हों की ये मतलब लंबे समय तो जिहड़ियां सन 13 तो अकाल अकैडमी गड्डियां चल रही ट्रांसपोर्टर दियां वख वख तो उन्हां दा काफ़ी मैनेजमेंट जिहड़ी मान लो 70 लाख के करीब जिहड़ा इत्थे दा अकाल अकैडमी तिब्बड़ दा रुपया आ और जिहड़ियां बाहरले जिले जो अकाल अकैडमी आईया ने जिदा सेरो बागा बाबा कला साहब तो जां तरन तारण तो ढोटियां रामपुर नरोतमपुर पीरबख्श ये मान लो कपूरथला तो मतलब सारिया की मुश्किल एक है कि जी मैनेजमेंट आ करोड़ रुपया जरा नप के बैठी है कि 7% डीजल का रवाई का रुपया आ जां करोना महामारी दौरान जरा 70% हाईकोर्ट वालों दहात हुई कि 70% तुसी फीस लैनी आ स्टाफ नूं देनी आ भुगतान स्टाफ दे नाल करना है और इन्होंने किसी नूं भी कोई रुपया नहीं दिता करोड़ रुपया लॉकडाउन के आप कमा के खा गए आ और जे बाकी जे इन्हां दे नाल वर्कर काम करन वाले आ उन्हां नूं घरों बेघर कर दिता। ਕੋਲੋ ਜੀ ਜਿਹੜਾ ਆਪਣੇ ਕੋਲੋਂ ਅਕਾਲ ਅਕੈਡਮੀ ਤਿੱਬੜ ਨੇ ਲੈਣਾ ਕੋਈ 70 ਲੱਖ ਦੇ ਕਰੀਬ ਜਿਹੜੀ ਅਸੀਂ ਅਮਾਊਂਟ ਬਣਾਈ ਆ ਔਰ ਇਹ ਆਪਣੇ ਕੋਲੋਂ ਕਿਹੜੀ ਅਮਾਊਂਟ ਬਣਾਉਂਦੇ ਆ ਉਹਦੇ ਮੁਤਾਬਕ ਦੇਖਿਆ ਜਾਏਗਾ। ਜੋ ਅਸੀਂ ਆਪਣੇ ਰਿਕਾਰਡਿੰਗ ਬਣਾਈ ਉਹ 70 ਲੱਖ ਰੁਪਈਆ ਜੀ ਜਿਹੜੀ ਆਪਾਂ ਮੰਗ ਕੱਲ੍ਹ ਤੋਂ ਰੱਖੀ ਆ। ਕੱਲ੍ਹ ਤੋਂ ਧਰਨਾ ਜਾਰੀ ਹੈ ਇੱਥੇ ਸਵੇਰੇ 9 ਵਜੇ ਤੋਂ ਲੇਕਿਨ ਅੱਜ ਦੂਜੇ ਦਿਨ ਵੀ ਆ ਧਰਨਾ ਜਾਰੀ ਹੈ। ਜੇ ਸਾਡੀ ਮੰਗ ਇਹਨਾਂ ਨਾ ਸੁਣੀ ਤਾਂ ਫਿਰ ਜਿਹੜਾ ਸਾਡੀ ਧਰਨੇ ਦੀ ਰੂਪ ਰੇਖਾ ਇਹਨੂੰ ਆਪਾਂ ਹੋਰ ਬਦਲ ਕੇ ਕੋਈ ਹੋਰ ਨਵਾਂ ਸਖਤ ਐਕਸ਼ਨ ਜੀ। ਇੱਕ ਤਾਂ ਜਿਹੜੀਆਂ ਸਾਡੀਆਂ ਅਕਾਲ ਅਕੈਡਮੀ ਤਿੱਬਰ ਦੇ ਨਾਲ ਜਿੰਨੀਆਂ ਵੀ ਸਕੂਲ ਬੱਸਾਂ ਨੇ ਉਹ ਮੰਨ ਲਓ 15 ਸਾਲ ਲਈ ਵੈਲਡਡ ਨੇ ਇੱਥੇ ਚੱਲਣ ਵਾਸਤੇ ਨਵੀਆਂ ਪਾਈਆਂ। ਕਰਜ਼ੇ ਦੇ ਥੱਲੇ ਹਰ ਕੋਈ ਟਰਾਂਸਪੋਰਟਰ ਆ ਜਾਂ ਕੋਈ ਸਿੰਗਲ ਹੈ ਚਾਹੇ ਕਿਸੇ ਕੋਈ 4 ਆ ਚਾਹੇ 5 ਵਾ ਉਹ ਗੱਡੀਆਂ ਦੇ ਉੱਪਰ ਕਰਜ਼ਾ ਆ। ਅਸੀਂ ਚਾਹੁੰਦੇ ਹਾਂ ਕਿ 15 ਸਾਲ ਚੱਲਣ ਔਰ ਇਹਨਾਂ ਵੱਲੋਂ ਕਿਹਾ ਜਾਂਦਾ ਕਿ 3 ਸਾਲ ਦਾ ਤੁਹਾਡੇ ਨਾਲ ਐਗਰੀਮੈਂਟ ਆ ਅਤੇ ਤੁਸੀਂ ਆਪਣੀਆਂ ਗੱਡੀਆਂ ਹੋਰ ਕਿਸ ਅਕੈਡਮੀ 'ਚ ਲੈ ਜਾਓ ਜਾਂ ਸਾਨੂੰ ਪ੍ਰਸ਼ਾਸਨ ਕਿਤੇ ਰੋਡ 'ਤੇ ਪਰਮਿਟ ਲੈ ਦੇ ਜਾਂ ਕਿਸੇ ਹੋਰ ਸਕੂਲ 'ਚ ਲਵਾ ਦੇ ਜਾਂ ਸਾਨੂੰ ਮੰਨ ਲਓ ਸਰਕਾਰ ਦੇ ਗਾੜੀ ਅਸੀਂ ਅਪੀਲ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਕੈਪਟਨ ਮਨਿੰਦਰ ਸਿੰਘ ਦੇ ਗਾੜੀ ਕਿ ਜਾਂ ਭਾਈ ਸਾਨੂੰ ਰੋਡ ਪਰਮਿਟ ਦਿੱਤੇ ਜਾਣ ਅਤੇ ਗੱਡੀਆਂ ਰੋਡ 'ਤੇ ਚੱਲ ਸਕਣ, ਨਹੀਂ ਤਾਂ ਹੋਰ ਕਿਤੇ ਸਕੂਲ 'ਚ ਲਵਾ ਦਿਓ। ਅਸੀਂ ਤਾਂ ਇਹਨਾਂ ਵਾਸਤੇ ਲਈਆਂ ਇੱਥੇ ਹੀ ਸਰਨਗੀਆਂ ਅਤੇ ਇੱਥੇ ਹੀ ਗੱਲਣਗੀਆਂ। 15 ਸਾਲ ਦੇ ਜਿਹੜੇ ਪੈਸੇ ਆ ਉਹ ਸਾਨੂੰ ਦੇ ਦੇਣ, ਜੇ ਨਹੀਂ ਦੇ ਸਕਦੇ ਤਾਂ ਸਾਡੀਆਂ ਗੱਡੀਆਂ ਚਲਵਾ ਲੈ। ਅਕੈਡਮੀ 'ਚ ਬੱਸਾਂ ਲੱਗੀਆਂ ਨੇ ਸਾਡਾ 2013 ਤੋਂ ਬਕਾਇਆ ਕੋਈ 70 ਲੱਖ ਤੋਂ ਤਕਰੀਬਨ ਬਣਦਾ ਵਾ। ਇਹਨਾਂ ਨੇ ਸਾਡੇ ਨਾਲ ਪਹਿਲਾਂ ਵਾਅਦਾ ਕੀਤਾ ਵੀ ਅਸੀਂ ਤੁਹਾਨੂੰ ਦੇਵਾਂਗੇ, ਸਾਨੂੰ ਅੱਜ ਦੀ ਡੇਟ ਤੱਕ ਇਹਨਾਂ ਨੇ ਕੋਈ ਬਕਾਇਆ ਨਹੀਂ ਦਿੱਤਾ। ਜਿਹੜਾ ਸਾਡੀ ਕਰੋਨਾ ਜੀ ਉਹ ਵੀ ਇਹਨਾਂ ਨੇ ਸਾਡੇ ਨਾਲ ਐਗਰੀਮੈਂਟ ਬਹਿ ਕੇ ਕੀਤਾ ਸੀ ਵੀ ਤੁਹਾਨੂੰ ਉਹਦੇ ਵਿੱਚ ਅਸੀਂ ਕੁਛ ਪੈਸੇ ਦੇਵਾਂਗੇ, ਉਹ ਵੀ ਨਹੀਂ ਇਹਨਾਂ ਨੇ ਦਿੱਤੇ। ਹੁਣ ਵੀ ਤੁਹਾਡੀ 1-2 ਘੰਟੇ ਪਹਿਲਾਂ ਗੱਲ ਸਾਡੀ ਸਿਰੇ ਤਕਰੀਬਨ ਚੜ੍ਹੀ ਗਈ ਸੀ, ਇਹ ਕਹਿੰਦੇ ਅਸੀਂ ਪੈਸੇ ਦੇਣ ਨੂੰ ਤਿਆਰ ਹਾਂ ਲੇਕਿਨ ਪੈਸੇ ਲੈ ਲਓ ਬੱਸਾਂ ਤੁਹਾਡੀਆਂ ਅਸੀਂ ਇੱਥੋਂ ਕੱਢ ਦਾਂਗੇ। ਅਸੀਂ ਕਿਹਾ ਵੀ ਸਾਨੂੰ ਇਹ ਮਨਜ਼ੂਰ ਨਹੀਂ, ਬੱਸਾਂ ਸਾਡੀਆਂ ਇੱਥੇ 15 ਸਾਲ ਚੱਲਣਗੀਆਂ, ਜਿੰਨਾ ਜਿਹਾ ਸਾਡਾ ਗੌਰਮੈਂਟ ਦਾ ਸਾਨੂੰ ਸਟੇਸ਼ਨ ਨੇ 15 ਸਾਲ ਗੱਡੀ ਸਾਡੀ ਸਕੂਲ 'ਚ ਵੈਲਿਡ ਆ ਉਸੇ ਸਕੂਲ ਦੇ ਵਿੱਚ ਹੀ 15 ਸਾਲ ਚੱਲੇਗੀ। ਅੱਜ ਦਾ ਜਾਂ ਪ੍ਰੋਸੈਸਨ ਆ ਜਦ ਤੱਕ ਨਹੀਂ ਪੈਸੇ ਦਿੰਦੇ ਉਹ ਸਾਡਾ ਇੱਦਾਂ ਹੀ ਜਾਰੀ ਰਹੇਗਾ। ਸਕੂਲ ਜ਼ਿੰਮੇਵਾਰ ਆ ਜੀ, ਉਹ ਸਕੂਲ ਜ਼ਿੰਮੇਵਾਰ ਆ। ਇਹ ਇਕੱਲੇ ਗੁਰਦਾਸਪੁਰ ਦੇ 70 ਲੱਖ ਰੁਪਏ, ਇਹ ਇਕੱਲੇ ਗੁਰਦਾਸਪੁਰ ਦਾ 70 ਲੱਖ ਰੁਪਇਆ। इस संबंधी जो अकाल अकैडमी के प्रबंधक हरजीत सिंह नाल गलबात की गई तो उन्होंने कहा कि इन्होंने ड्राइवर और ट्रांसपोर्ट मालकों के नाल उन्होंने 4 साल का कंट्रैक्ट होया सी जो कि खत्म हो चुका है। उन्होंने कहा कि जो ड्राइवर के नाल कंट्रैक्ट होया सी उस विच किते नहीं लिखा गया कि जेकर बसा खड़ियां रहणगियां तो उन्होंने उसका खर्चा देना पवेगा। उन्होंने कहा कि कंट्रैक्ट विच साफ साफ लिखा है कि बसा चलने तो बाद जिन्ने किलोमीटर होणगे उस हिसाब के नाल उन्होंने पैसे दिते जाणगे। उन्होंने कहा कि मानयोग अदालत के वालों जो हुक्म जारी किए गए हैं उस हिसाब के नाल उन्होंने मापियां तों 70% ट्यूशन फीस ली है, ना कि ट्रांसपोर्ट खर्चा, इसलिए वह खलोतियां गड्डियां का खर्चा ड्राइवरों नहीं दे सकते।
ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿੰਨੀਆਂ ਵੀ ਬੱਸਾਂ ਉਹਨਾਂ ਦੀ ਅਕੈਡਮੀ ਦੇ ਵਿੱਚ ਲੱਗੀਆਂ ਹੋਈਆਂ ਨੇ ਉਹਨਾਂ ਦਾ ਕੰਟਰੈਕਟ 4 ਸਾਲ ਦਾ ਸੀ ਜੋ ਕਿ ਖਤਮ ਹੋ ਚੁੱਕਾ ਹੈ ਪਰ ਅਸੀਂ ਕਿਹਾ ਕਿ ਇਹ ਟਰਾਂਸਪੋਰਟਰ ਸਾਡੇ ਨਾਲ ਬੈਠ ਕੇ ਦੁਬਾਰਾ ਕੰਟਰੈਕਟ ਕਰ ਸਕਦੇ ਨੇ ਕਿਸੇ ਦੀ ਕੋਈ ਵੀ ਬੱਸ ਬੰਦ ਨਹੀਂ ਕੀਤੀ ਜਾ ਰਹੀ ਇਹ ਅਕਾਲ ਅਕੈਡਮੀ ਤਿੱਬੜ ਦੇ ਜੋ ਬੱਸਾਂ ਵਾਲਿਆਂ ਨੇ ਬਾਹਰ ਧਰਨਾ ਲਾਇਆ ਹੋਇਆ ਹੈ ਇਹ ਮੇਨ ਕੋਈ ਵੀ ਵਿਵਾਦ ਵੱਡਾ ਨਹੀਂ ਹੈਗਾ ਜੋ ਇਹਨਾਂ ਦੀ ਮੰਗਾਂ ਨੇ ਉਹ ਬਿਲਕੁਲ ਹੀ ਨਾ ਮੰਨਣ ਯੋਗ ਨੇ ਕੁਛ ਮੰਗਾਂ ਜਿਹੜੀਆਂ ਜਾਇਜ਼ ਨੇ ਉਹ ਅਸੀਂ ਵੀ ਉਸ ਨਾਲ ਸਹਿਮਤ ਹਾਂ ਕਿ ਉਹ ਅਸੀਂ ਜੋ ਇਹਨਾਂ ਦਾ ਹੱਕ ਮੰਗ ਰਹੇ ਨੇ ਉਹ ਅਸੀਂ ਦੇਣ ਨੂੰ ਤਿਆਰ ਹਾਂ ਪਰ ਉਹਦੇ ਵਿੱਚ ਇਹਨਾਂ ਦਾ ਕੁਛ ਵਿਵਾਦ ਨੇ ਜਿਸ ਤਰ੍ਹਾਂ ਇਹ ਪਹਿਲੀ ਗੱਲ ਕਿ 7% ਡੀਜ਼ਲ ਦਾ ਮੰਗ ਰਹੇ ਨੇ ਉਹ ਸਾਡੇ ਮੁਤਾਬਕ ਸਾਰਾ ਇਹਨਾਂ ਕੋਲ ਜਾ ਚੁੱਕਾ ਹੈ ਅਗਰ ਉਹਦੇ ਵਿੱਚ ਇਹਨਾਂ ਨੂੰ ਫਰਕ ਲੱਗਦਾ ਕਿ ਉਹ ਕਿਸੇ ਕਮੀ ਰਹਿ ਗਈ ਹੈ ਤਾਂ ਇਹ ਆਪਣਾ ਰਿਕਾਰਡ ਕੋਈ ਲਿਆ ਕੇ ਸਾਨੂੰ ਦਿਖਾ ਦੇਣ ਜੋ ਜਾਇਜ਼ ਪੈਸਾ ਹੋਏਗਾ ਅਸੀਂ ਉਹ ਵੀ ਦੇਵਾਂਗੇ 7% ਵਾਲਾ ਉਸ ਤੋਂ ਇਲਾਵਾ ਇਹ ਕਹਿ ਰਹੇ ਨੇ ਕਿ ਸਰਕਾਰ ਨੇ ਆਰਡਰ ਦਿੱਤਾ ਸੀ ਕਿ ਜੋ 70% ਫੀਸ ਲਈ ਹੈ ਉਹਦੇ ਵਿੱਚੋਂ ਸਾਨੂੰ ਵੀ ਪੈਸੇ ਦਿੱਤੇ ਜਾਣ ਅਗਰ ਉਹ ਕੋਰਟ ਦਾ ਆਰਡਰ ਹੈ ਕਿ ਟਰਾਂਸਪੋਰਟ ਨੂੰ ਉਹਦੇ ਵਿੱਚੋਂ ਪੈਸੇ ਦੇਣੇ ਨੇ ਉਹ ਕੋਈ ਆਰਡਰ ਹੈਗਾ ਤਾਂ ਸਾਨੂੰ ਜਾ ਕੇ ਦਿਖਾ ਦੇਣ ਅਸੀਂ ਉਸ ਦਾ ਵੀ ਸੰਸਥਾ ਦੇ ਹੈੱਡਕੁਆਟਰ 'ਤੇ ਇਸ ਦੀ ਸਾਰੀ ਜਾਣਕਾਰੀ ਲੈ ਕਰਕੇ ਉੱਥੇ ਸਲਾਹ ਕਰਕੇ ਉਸ 'ਤੇ ਵੀ ਵਿਚਾਰ ਕੀਤੀ ਜਾਵੇਗੀ ਜੇ ਕੋਰਟ ਦਾ ਆਰਡਰ ਹੈ ਤਾਂ ਅਗਰ ਨਹੀਂ ਹੈਗਾ ਤਾਂ ਫਿਰ ਇਸ ਤਰ੍ਹਾਂ ਇਹ ਵਿਵਾਦ ਖੜ੍ਹਾ ਕਰਨਾ ਇਹ ਉਹਨਾਂ ਵਾਸਤੇ ਚੰਗਾ ਨਹੀਂ ਹੈਗਾ ਜੋ ਮੇਨ ਗੇਟ ਨੂੰ ਬੰਦ ਕਰਕੇ ਆਪਣਾ ਇਹ ਜੋ ਦਿਖਾਉਣਾ ਚਾਹੁੰਦੇ ਨੇ ਇਹ ਠੀਕ ਨਹੀਂ ਹੈ ਉਹਨਾਂ ਵਾਸਤੇ ਅੰਦਰ ਬੱਚੇ ਆਪਣੇ ਆਪ ਜੋ ਪੇਰੈਂਟਸ ਛੱਡ ਜਾਂਦੇ ਨੇ ਉਹ ਪੜ੍ਹ ਰਹੇ ਨੇ ਉਹਨਾਂ ਦੀ ਪੜ੍ਹਾਈ ਵੀ ਖਰਾਬ ਹੋ ਰਹੀ ਹੈ ਉਸਦਾ ਕੋਈ ਉਹਨਾਂ ਕੋਲ ਰਿਕਾਰਡ ਹੈ ਪੇਪਰ ਹੈ ਤਾਂ ਉਹ ਲਿਆ ਕੇ ਦਿਖਾਉਣ ਅਗਰ ਉਹ ਜਾਇਜ਼ ਹੋਏਗਾ ਅਸੀਂ ਬੈਠ ਕੇ ਵਿਚਾਰ ਕਰ ਲਾਂਗੇ ਇੱਕ ਬਾਬਾ ਕਹਿੰਦੇ ਬੱਸਾਂ ਦਾ ਕਹਿੰਦੇ ਤੁਹਾਡਾ 15 ਸਾਲ ਦਾ ਹੋਇਆ ਤੁਸੀਂ ਬੱਸਾਂ ਹਟਾ ਰਹੇ ਹੋ ਨਹੀਂ ਅਸੀਂ ਹਟਾ ਨਹੀਂ ਰਹੇ ਅਸੀਂ ਜੋ ਪਹਿਲਾ ਐਗਰੀਮੈਂਟ ਹੋਇਆ ਸੀ ਜਿਸ ਦਿਨ ਗੱਡੀ ਇਹ ਲਈ ਜਾਂਦੀ ਹੈ ਅੱਜ ਤੋਂ 8 ਸਾਲ ਹੋ ਗਏ ਜਦੋਂ ਦੀਆਂ ਗੱਡੀਆਂ ਪਾਈਆਂ ਗਈਆਂ ਨੇ ਸਾਡੇ ਨਾਲ ਦੋ ਵਾਰ ਐਗਰੀਮੈਂਟ ਹੋ ਚੁੱਕਾ ਇਹਨਾਂ ਦਾ ਹੁਣ ਤੀਸਰੀ ਵਾਰ ਹੋਣਾ ਜਿਹੜਾ ਕਿ ਪਿਛਲੇ ਸਾਲ ਤੋਂ ਸਾਰੇ ਐਗਰੀਮੈਂਟ ਖਤਮ ਹੋ ਚੁੱਕੇ ਨੇ ਇੱਕ ਗੱਡੀ ਦਾ ਰਹਿੰਦਾ ਬਾਕੀ ਸਾਰੇ ਖਤਮ ਹੋ ਚੁੱਕੇ ਨੇ ਉਹ ਅਗਰ ਦੋਵਾਂ ਧਿਰਾਂ ਦੀ ਸਹਿਮਤੀ ਹੋਏਗੀ ਤਾਂ ਐਗਰੀਮੈਂਟ ਹੋਏਗਾ ਤਾਂ ਹੀ ਉਹ ਅੱਗੇ ਚੱਲੇਗਾ ਬੱਚਿਆਂ ਦੀ ਸੇਫਟੀ ਨੂੰ ਮੁੱਖ ਰੱਖਦਿਆਂ ਹੋਇਆ ਸਾਰਾ ਕਾਰਜ ਕਰੋ ਤਾਂ ਕਿ ਇਹ ਇਹਦੇ ਵਿੱਚ ਕੋਈ ਦਿੱਕਤ ਨਾ ਆ ਸਕੇ ਜੋ ਛੋਟੇ ਛੋਟੇ ਬੱਚੇ ਘਰਾਂ 'ਚੋਂ ਆਉਂਦੇ ਨੇ ਉਹਨਾਂ ਨੂੰ ਕੋਈ ਵੀ ਤਕਲੀਫ ਨਾ ਆਵੇ ਅੱਜ 1.5 ਸਾਲ ਬਾਅਦ ਸਕੂਲ ਖੁੱਲ੍ਹੇ ਨੇ ਜਿਸ ਦਿਨ ਖੁੱਲ੍ਹੇ ਨੇ ਉਸੇ ਦਿਨ ਹੀ ਇਹਨਾਂ ਨੇ ਰੌਲਾ ਸ਼ੁਰੂ ਕਰ ਦਿੱਤਾ ਦੂਸਰਾ ਇਹਨਾਂ ਦੇ ਗੱਡੀਆਂ ਦੇ ਕਾਗਜ਼ ਨਹੀਂ ਪੂਰੇ ਹੁੰਦੇ ਅਸੀਂ ਇਸ ਚੀਜ਼ 'ਤੇ ਬਹੁਤ ਜ਼ੋਰ ਦਿੰਦੇ ਹਾਂ ਕਿਸੇ ਗੱਡੀ ਦੀ ਇੰਸ਼ੋਰੈਂਸ ਨਹੀਂ ਹੁੰਦੀ ਅਗਰ ਉਹ ਨਹੀਂ ਹੈਗੀ ਸਾਡੀ ਨੋਟਿਸ ਦੇਣ ਤੋਂ ਬਾਅਦ ਵੀ ਉਹ ਕਈ ਕਈ ਮਹੀਨੇ ਉਸ ਤਰ੍ਹਾਂ ਹੀ ਚੱਲਦੀਆਂ ਕਈ ਵਾਰ ਉਹਦੇ ਪਰਮਿਟ ਨਹੀਂ ਹੁੰਦਾ ਜਾਂ ਡਰਾਈਵਰੀ ਲਾਇਸੈਂਸ ਦੀ ਡੇਟ ਲੰਘ ਚੁੱਕੀ ਹੁੰਦੀ ਹੈ ਜੋ ਕੌਲਮ ਇਹਨਾਂ ਨੇ ਗੱਡੀਆਂ ਦੇ ਸਾਰੇ ਪੂਰੇ ਕਰਨੇ ਨੇ ਉਹ ਪੂਰੇ ਨਹੀਂ ਹੁੰਦੇ ਜਿਸ ਦੇ ਉੱਤੇ ਸਾਨੂੰ ਇਹਨਾਂ ਨਾਲ ਇਸ ਗੱਲ 'ਤੇ ਵੀ ਸਹਿਮਤੀ ਪੂਰੀ ਨਹੀਂ ਬਣ ਪਾਉਂਦੀ ਇਲਜ਼ਾਮਾਂ ਦੇ ਵਿੱਚ ਕੋਈ ਦਮ ਨਹੀਂ ਹੈਗਾ ਅਗਰ ਜਿਹੜਾ ਵੀ ਇਲਜ਼ਾਮ ਲਾਉਂਦੇ ਨੇ ਉਹ ਕਾਗਜ਼ੀ ਕਾਰਵਾਈ ਲੈ ਕੇ ਆਉਣ ਕਾਗਜ਼ ਬੋਲਣਗੇ ਅਸੀਂ ਉਸ ਦੇ ਉੱਤੇ ਸਹਿਮਤਾਂ ਦੇਵਾਂਗੇ ਜੋ ਕਾਗਜ਼ ਬੋਲੇਗਾ ਸਾਡੇ ਨਾਲ ਬੈਠ ਕੇ ਵਿਚਾਰ ਕਰਨ ਅਗਰ ਅਸੀਂ ਸਾਨੂੰ ਧਿਰ ਸਮਝਦੇ ਨੇ ਉਹ ਆਪਣੀ ਇੱਕ ਧਿਰ ਤੀਸਰਾ ਆਦਮੀ ਵਿੱਚ ਕੋਈ ਇਨਵਾਲਵ ਕਰ ਲੈਣ ਜਿਹੜਾ ਕਲੈਰੀਕਲ ਜੋਬ ਕਰਦਾ ਹੋਵੇ ਜਿਹੜਾ ਇਸ ਚੀਜ਼ ਨੂੰ ਫਾਲੋ ਕਰ ਸਕੇ ਕਿ ਕੀ ਦੇਣਾ ਹੈ ਕੀ ਨਹੀਂ ਦੇਣਾ ਉਹਨਾਂ ਨੂੰ ਵਿੱਚ ਬਿਠਾਲ ਕੇ ਫੈਸਲਾ ਕਰ ਲੈਣ ਗੁਰਦਾਸਪੁਰ ਤੋਂ ਸਤਵਿੰਦਰ ਸਿੰਘ ਦੀ ਰਿਪੋਰਟ।